ਕੇਂਦਰ ਸਰਕਾਰ ਵੱਲੋਂ 1 ਜੁਲਾਈ ਤੋਂ ਸ਼ੁਰੂ ਕੀਤੇ ਗਏ ਜਲ ਸ਼ਕਤੀ ਅਭਿਆਨ ਤਹਿਤ ਮੌਨਸੂਨ ਰੁੱਤੇ ਕਿਸਾਨਾਂ ਨੂੰ ਪਾਣੀ ਦੀ ਬੱਚਤ ਵੱਲ ਪ੍ਰੇਰਨ ਅਤੇ ਬਰਸਾਤੀ ਪਾਣੀ ਨੂੰ ਖੇਤੀਬਾੜੀ ਲਈ ਇਸਤੇਮਾਲ ਕਰਨ ਲਈ ਚਲਾਈ ਜਨ ਜਾਗ੍ਰਿਤੀ ਮੁਹਿੰਮ ਪੰਜਾਬ ਵਿੱਚ ਸਫਲਤਾ ਨਾਲ ਚੱਲ ਰਹੀ ਹੈ। ਸਰਕਾਰ ਪਾਣੀ ਦੇ ਦਬਾਅ ਵਾਲੇ ਡਾਰਕ ਜ਼ੋਨ ਜ਼ਿਲ੍ਹਿਆਂ ਵਿੱਚ ਜ਼ਿਆਦਾ ਸਰਗਰਮੀ ਨਾਲ ਕੰਮ ਕਰਨ ਦਾ ਯਤਨ ਕਰ ਰਹੀ ਹੈ ਤਾਂ ਜੋ ਧਰਤੀ ਹੇਠਲੇ ਪਾਣੀ ਦੇ ਪੱਧਰ ਵਿੱਚ ਲਗਾਤਾਰ ਆ ਰਹੀ ਗਿਰਾਵਟ ਨੂੰ ਰੋਕਿਆ ਜਾ ਸਕੇ। ਜਲ ਸ਼ਕਤੀ ਅਭਿਆਨ ਆਪਣੇ ਪਹਿਲੇ ਪੜਾਅ 'ਚ ਲੰਘ ਰਿਹਾ ਜੋ 15 ਸਤੰਬਰ ਤੱਕ ਚੱਲੇਗਾ। ਪਹਿਲੇ ਪੜਾਅ ਵਿੱਚ ਜਾਰੀ ਜਲ ਸ਼ਕਤੀ ਅਭਿਆਨ ਸਕੀਮ ਦੀ ਜ਼ਮੀਨੀ ਹਕੀਕਤ ਦਾ ਮੁਲਾਂਕਣ ਕਰਨ ਲਈ ਭਾਰਤ ਸਰਕਾਰ ਵੱਲੋਂ ਨਿਯੁਕਤ ਸੰਯੁਕਤ ਸਕੱਤਰ ਪੀਕੇ ਮਿਸ਼ਰਾ ਦੀ ਅਗਵਾਈ ਹੇਠ ਉੱਚ ਪੱਧਰੀ ਟੀਮ ਨੇ ਮੋਗਾ ਦੇ ਬਲਾਕ 1 ਦੇ ਪਿੰਡ ਤਲਵੰਡੀ ਪੰਗੇਰੀਆਂ ਦਾ ਦੌਰਾ ਕੀਤਾ। ਇਸ ਦੌਰਾਨ ਤਲਵੰਡੀ ਪੰਗੇਰੀਆਂ ਦੇ ਅਗਾਂਹਵਧੂ ਕਿਸਾਨ ਬਲਦੇਵ ਸਿੰਘ ਨੇ ਨੋਡਲ ਅਫਸਰ ਪੀਕੇ ਮਿਸ਼ਰਾ ਨੂੰ ਦੱਸਿਆ ਕਿ ਉਸਨੇ 2008 ਵਿੱਚ 1 ਏਕੜ ਰਕਬੇ ਵਿੱਚ ਝੋਨੇ ਦੀ ਸਿੱਧੀ ਬਿਜਾਈ ਸ਼ੁਰੂ ਕੀਤੀ ਸੀ, ਜਿਸ ਨਾਲ 1 ਏਕੜ 'ਚੋਂ ਫਸਲ ਦਾ ਝਾੜ 2 ਕੁਇੰਟਲ ਵੱਧ ਨਿਕਲਿਆ, ਜਿਸ ਨਾਲ ਉਸ ਦੇ ਝੋਨੇ ਦੀ ਸਿੱਧੀ ਬਿਜਾਈ ਦਾ ਮਨ ਬਣਾਇਆ। ਯਹਾਂ ਪਰ ਮੋਗਾ ਮੇਂ ਜੋ ਹਮਨੇ ਦੇਖਾ ਯੇ ਹੈ ਕਿ ਯਹਾਂ ਪਰ ਕਿਸਾਨੋਂ ਮੇਂ ਜਾਗਰੂਕਤੀ ਬਹੁਤ ਹੈ। ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਇਸਕੇ ਲੀਏ ਕਾਫੀ ਸਟੈਪਸ ਲਿਆ ਹੈ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੇ, ਔਰ ਐਟ ਵੇਰੀਅਸ ਲੈਵਲਸ, ਵਿਲੇਜ ਲੈਵਲ ਪਰ, ਬਲਾਕ ਲੈਵਲ ਪਰ, ਔਰ ਜੋ ਕਾਮਨ ਕਿਸਾਨ ਹੈ, ਕਾਮਨ ਜੋ ਲੋਕ ਹੈ, ਉਨਮੇਂ ਅਵੇਅਰਨੈਸ ਬਹੁਤ ਜ਼ਿਆਦਾ ਹੈ ਇਸਕੀ। ਔਰ ਪ੍ਰਸਾਰ ਭਾਰਤੀ ਦੀ ਮੋਗਾ ਸਥਿਤ ਨੁਮਾਇੰਦਾ ਊਸ਼ਾ ਕੌਰ ਜਸ਼ਨ ਨਾਲ ਗੱਲਬਾਤ ਦੌਰਾਨ ਕਿਸਾਨ ਨੇ ਦੱਸਿਆ ਕਿ ਹੁਣ ਉਸਨੇ 6 ਏਕੜ ਰਕਬੇ ਵਿੱਚ ਝੋਨੇ ਦੀ ਸਿੱਧੀ ਬਿਜਾਈ ਕੀਤੀ ਹੈ ਅਤੇ ਮੋਟਰ ਦੇ ਪਾਣੀ ਦੀ ਖਪਤ ਦੀ ਮਿਣਤੀ ਲਈ ਮੀਟਰ ਵੀ ਲਗਵਾਇਆ, ਜਿਸ ਨੂੰ ਇਸੇ ਸਾਲ 10 ਜੁਲਾਈ ਨੂੰ ਡਿਪਟੀ ਕਮਿਸ਼ਨਰ ਮੋਗਾ ਦੀ ਹਾਜ਼ਰੀ ਵਿੱਚ ਚਾਲੂ ਕੀਤਾ ਗਿਆ। ਇਸ ਮੀਟਰ ਦੀ ਰੀਡਿੰਗ ਕੱਲ 14,115 ਦਰਜ ਕੀਤੀ ਗਈ, ਜਦਕਿ ਨਾਲ ਦੇ ਖੇਤ ਦੇ ਕਿਸਾਨ ਰਾਮ ਸਿੰਘ ਵੱਲੋਂ ਕੱਦੂ ਕਰਕੇ ਝੋਨੇ ਦੀ ਬਿਜਾਈ ਕੀਤੀ ਗਈ ਅਤੇ ਉਸ ਦੁਆਰਾ ਲਗਾਏ ਗਏ ਪਾਣੀ ਦੇ ਮੀਟਰ ਦੀ ਰੀਡਿੰਗ 20,282 ਦਰਜ ਕੀਤੀ ਗਈ। ਇਸ ਤਰ੍ਹਾਂ ਕਿਸਾਨ ਬਲਦੇਵ ਸਿੰਘ ਢਿੱਲੋਂ ਵੱਲੋਂ 54 ਦਿਨਾਂ ਵਿੱਚ 6 ਏਕੜ ਦੀ ਸਿੱਧੀ ਬਿਜਾਈ ਵਾਲੇ ਪ੍ਰਦਰਸ਼ਨੀ ਪਲਾਟ ਵਿੱਚ ਤਕਰੀਬਨ 62 ਲੱਖ ਲੀਟਰ ਪਾਣੀ ਦੀ ਬੱਚਤ ਕੀਤੀ ਗਈ ਹੈ। ਜਿਹੜੀ ਝੋਨੇ ਦੀ ਸਿੱਧੀ ਬਿਜਾਈ ਦਾ ਸੰਬੰਧ ਹੈ, ਇਹ 2008 ਤੋਂ ਸ਼ੁਰੂ ਕੀਤੀ ਸੀ ਅਸੀਂ। ਫਿਰ ਅਗਲੇ ਸਾਲ ਸਾਨੂੰ ਇਹਨਾਂ ਨੇ ਖੇਤੀਬਾੜੀ ਮਹਿਕਮੇ ਨੇ ਡਰਿੱਲ ਦੇ ਦਿੱਤੀ ਸਪੈਸ਼ਲ ਝੋਨਾ ਬੀਜਣ ਵਾਲੀ ਗੁਰੂ ਕੇ ਜੰਡਿਆਲੇ ਤੋਂ ਮੰਗਾ ਕੇ। ਅਗਲੇ ਸਾਲ ਮੈਂ 16 ਏਕੜ, ਮੰਨ ਲਓ 2009 ਦੇ ਵਿੱਚ 16 ਏਕੜ ਝੋਨਾ ਬੀਜਿਆ, ਜਿਹੜਾ ਕਿ ਬਹੁਤ ਵਧੀਆ ਸੀ। ਬਾਕੀ ਮੈਨੂੰ ਇੱਥੇ ਕੋਈ ਦਿੱਕਤ ਨਹੀਂ ਆਈ, ਝਾੜ ਵੀ ਵਧੀਆ। ਇਸ ਵਾਰ ਬਲਦੇਵ ਸਿੰਘ ਕੁੱਲ 26 ਏਕੜ ਰਕਬੇ ਵਿੱਚ ਸਿੱਧੀ ਬਿਜਾਈ ਨਾਲ ਝੋਨੇ ਦੀ ਫਸਲ ਕਾਸ਼ ਕਰਨ ਤੋਂ ਇਲਾਵਾ ਹੋਰਨਾਂ ਕਿਸਾਨਾਂ ਨੂੰ ਪ੍ਰੇਰਿਤ ਕਰਕੇ 200 ਏਕੜ ਰਕਬੇ ਵਿੱਚ ਸਿੱਧੀ ਬਿਜਾਈ ਕਰਕੇ ਆਮ ਕਿਸਾਨਾਂ ਲਈ ਰਾਹ ਦਸੇਰਾ ਬਣਿਆ ਹੈ। ਪਾਣੀ ਦੀ ਇਸ ਤਰ੍ਹਾਂ ਦੀ ਬੱਚਤ ਨੂੰ ਦੇਖ ਕੇ ਕੇਂਦਰੀ ਜਲ ਸ਼ਕਤੀ ਟੀਮ ਬੇਹੱਦ ਪ੍ਰਭਾਵਿਤ ਹੋਈ ਅਤੇ ਉਹਨਾਂ ਨੇ ਕਿਸਾਨ ਦੇ ਸ਼ਲਾਘਾਯੋਗ ਕੰਮ ਦੀ ਪ੍ਰਸ਼ੰਸਾ ਕੀਤੀ ਅਤੇ ਮੌਕੇ 'ਤੇ ਹਾਜ਼ਰ ਕਿਸਾਨਾਂ ਅਤੇ ਖੇਤੀ ਅਧਿਕਾਰੀਆਂ ਨੂੰ ਇਹ ਤਕਨੀਕ ਪੰਜਾਬ ਵਿੱਚ ਵੱਧ ਤੋਂ ਵੱਧ ਅਪਣਾਉਣ ਅਤੇ ਪ੍ਰਚਲਿਤ ਕਰਨ ਲਈ ਕਿਹਾ ਤਾਂ ਜੋ ਪਾਣੀ ਦੇ ਡਿੱਗਰੇ ਮਿਆਰ ਨੂੰ ਰੋਕਿਆ ਜਾ ਸਕੇ। ਇਸ ਪ੍ਰੋਜੈਕਟ ਦੇ ਇੰਚਾਰਜ ਖੇਤੀਬਾੜੀ ਅਫਸਰ ਡਾਕਟਰ ਕੁਲਦੀਪ ਸਿੰਘ ਭੁੱਟਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਜ਼ਿਲ੍ਹੇ ਵਿੱਚ 500 ਹੈਕਟੇਅਰ ਤੋਂ ਵੱਧ ਰਕਬੇ ਵਿੱਚ ਝੋਨਾ ਇਸ ਤਕਨੀਕ ਨਾਲ ਬੀਜਿਆ ਗਿਆ ਅਤੇ ਵਿਭਾਗ ਵੱਲੋਂ ਕਿਸਾਨ ਸਿਖਲਾਈ ਕੈਂਪ ਰਾਹੀਂ ਕਿਸਾਨਾਂ ਨੂੰ ਸਿੱਧੀ ਬਿਜਾਈ ਦੀ ਤਕਨੀਕ ਸੰਬੰਧੀ ਜਾਣਕਾਰੀ ਦਿੱਤੀ ਜਾ ਰਹੀ ਹੈ। ਹੋਰ ਜਿੰਨੇ ਵੀ ਫੀਲਡ ਵਿਜ਼ਿਟ ਕਰਾਉਣੇ ਲੋਕਾਂ ਨੇ ਇੱਥੇ ਦੱਸਿਆ ਸਾਰਿਆਂ ਨੂੰ, ਅਤੇ ਆਪਣੇ ਜ਼ਿਲ੍ਹੇ 'ਚ ਕਾਫੀ ਹੈ ਕਿ 1000 ਏਕੜ ਦੇ ਨੇੜੇ ਇਸ ਦੀ ਸਿੱਧੀ ਬਿਜਾਈ ਕੀਤੀ ਗਈ। ਬਾਕੀ ਪਿੰਡਾਂ 'ਚ ਵੀ, ਜ਼ਿਲ੍ਹੇ 'ਚ ਆਪਣੇ ਸਾਰੇ 'ਚ, ਇੱਥੇ ਅਸੀਂ ਬੜੇ ਕਿਸਾਨ ਮੇਲੇ ਵੀ ਲਾਏ, ਫਾਰਮਰ ਵਿਜ਼ਿਟ ਵੀ ਕਰਾਉਣੇ ਇਸ ਖੇਤ ਦੀ, ਬਲਦੇਵ ਸਿੰਘ ਦੇ ਬਿਆਨ, ਕਿਉਂਕਿ ਇਹ 'ਚ ਜੀ